अरे क्यों क्या की करता मैं, मैं की करूंगी। आ गई माही, तू तेरी उड़ीक हो रही थी। की होया माही यार, आउन सार अगे तू हथ मलाउंदी थी, अज की हो गया तेनू? आ चुप जी कहते हो रही है तू, अजा है उदास जी कहते लग रहे मैनू, बोले यार कुछ। राजवीर, मैनू कुछ भी ठीक जहा नहीं लगता। मैं जो कुछ भी किया ना, मैनू लगता मेरे बेबी बापू नू बहुत हर्ट होना। मैं बहुत वड्डा धोखा किया होना नाल। ओ तू तो एवं फिक्र करी जानी यार, ये तो नॉर्मल आ, नाले चलता अज कल इन्ना कता। तेरे लिए चलता होगा और आ तेरे लिए नॉर्मल होगा, ऐसी कुड़ियां लिए नॉर्मल नहीं होंगी। ए बहुत वड्डी गल है राजवीर, और यह गल मैं अपने माँ बाप नू धोखा दे रही हूँ, ठीक है ना? फिर यार हुण कर भी की सकते हैं, आप ब्याह भी तो करवा सकते हैं ना। नाले राजवीर, एक गल दा मैं ना प्रॉमिस कर कि यह गल तू किसी नू नहीं दसेगा, साढ़े दोनों विच रहेगी। यार एक कहे जी गल करती, मैं तेनू प्यार कर दांगा, मैं किसी ने भी नहीं ये गल कर दांगा, ठीक है? पक्का ना? हाँ प्रॉमिस है तेरे नाल यार, तू खुश फिर रहा मैंने कर, कोई डर नहीं। तू फिक्र ना करा कर, ठीक है? तू तो हंसती वधी लगती मैनू, नाल ऐ दस हुण तू कित्थे लगना गा? फिलहाल तो एग्जाम होने वाले आ, वो उस तो एग्जाम बाद विच कुछ देखते हैं। तो ही मैं कहा आप इकट्ठी लग जाएंगे, हाँ तो देखते हैं मैं तो देखता एग्जाम्स तो बाद। यूनिवर्सिटी लगूंगा। मैं भी एग्जाम्स तो बाद तो कुछ ना कुछ करना ही आ, फिर देखते हैं। चलिए फिर अपन, टाइम बहुत हाँ हो गया, हाँ बेबे डिगदी होनी मैनू। और तू कर जाना। हाँ चलो यार भाग जी, चलो। हाय हाय, गर्मी वाली है न कुत्ते दी, गेती ओ पैन लग गई। नहीं आ गई पुत्त, किवें गेड़े जे खांदी होनी है? चक्कर कुछ नहीं बेबे, चक्कर आई जाते हैं। आई इन्हें आने सी, चक्करां नू की दोष है? रोटी नहीं टुक नहीं खांदी हैगी, खांदी तो है बेबे, जो लभदा हुई तो खाई जानी है, और की खावा मैं। नहीं किथे खानी है तू, और रेड़ियां ते जाके कदे गोलगप्पा खा ले, कदे कुलचा खा ले, कदे बर्गर खा ले, अन्य चीजा नाल ताकत पैंदी हुंदी है। ओ बस कर बेबे, कुछ नहीं है, वेदा गर्मी दा कसूर है सारा। मेरी गल सुन पुत, गर्मी दा कसूर ता हैगा, आ भी गल इत्थे आ जांदी है, कौली खावे दही दी तरकी, गिलास पीवे लस्सी दा, गर्मी तेरे लवों दी भी लंघ जे देखा फिर। चल ऐ कर, अंदर पखे थले चल, तू आराम कर, मैं पानी लियानी है तेरे वास्ते। ले पुत्त पानी पी ले। ना मैनू ऐ दस, चक्कर तेनू ज्यादा आई जाते ने है? हाँ बेबे, मैं तो दादा कुछ खादा भी है नहीं अज, मैं समझ नहीं आ रहा मैनू हो की रहा है। ऐ कर फिर, जे तैं कुछ पुट्ठा सीधा नहीं खादा, चल डॉक्टर ही दसूगा, चल तेन दवाई दवा के लिया वे, फिर ज्यादा हो जू कम। आ जा मेरी धी। नहीं बेबे, आपा बाद च चलते हैं, मैं फिलहाल रेस्ट कर ला। नहीं पुत आ जा, फिर धुप चढ़ जूगी बाली, आ जा। करा नहीं, मैनू हले रेस्ट करन दे। तू ना तुर पै सीधी होके, मन नहीं हुंदे मां प्यो दी गल, जब मैं तेन कहनी है तुर पै भाई, फिर ज्यादा होवे की फायदा है? चल खड़े हो। ओहो गर्मी बहुत हो रही है यार। ओ तुसी किधर नु चक ले हुण टौरा, खड़दी नहीं मामा तियां, कदे किधर कदे किधर। बे रुट जाने इधर ही नहीं टोर चक्या, आ कुड़ी बीमार हो रही है, दवाई दवा के लिए। इनू की हो गया? पता नहीं की हो रहा है, पुट्ठा सीधा खा लिया हो, उ कोई गोल गप्पा कुलचा,
ਚੱਕਰ ਲੱਗ ਰਹੇ ਨੇ ਕਰਦੇ ਸਾਰੇ ਕੰਮ ਹੁਣ ਫਿਰ ਕਿਹਦੇ ਜਾਉਂਗੇ ਕਿਹੜੇ ਡਾਕਟਰ ਦੇ ਜਾਉਂਗੇ ਬੇ ਉਹ ਪਿੰਡ ਵਾਲੇ ਦੇ ਜਾਉਂਗੀ ਰਾਜਵੀਰ ਦੇ ਓਏ ਉਹਨੂੰ ਕੀ ਸੂਰ ਹੈ ਮੈਨੂੰ ਆਪ ਹੀ ਦਿਖਾ ਲਿਓ ਸੰਗਰੂਰ ਉਮੀਦ ਹਸਪਤਾਲ ਵਾਲਿਆਂ ਦੇ ਆਪਣੇ ਪਿੰਡੋਂ ਮੁੰਡਾ ਲੱਗਿਆ ਹੋਇਆ ਮੈਂ ਉਹਨੂੰ ਜਾਣਦਾ ਮੈਂ ਕਹਿ ਦੂੰਗਾ ਡਾਕਟਰ ਨਾਲ ਗੱਲ ਕਰਕੇ ਉੱਥੇ ਚੱਲਾਂਗੇ ਆਪਾਂ ਤੂੰ ਹੀ ਚੱਕ ਲੈਣੇ ਟੋਰ ਉਹਨੂੰ ਪਤਾ ਨਹੀਂ ਨਾ ਉਹਨੂੰ ਡਾਕਟਰ ਉਹਨੂੰ ਕੀ ਪਤਾ ਉਹਨੂੰ ਤੇ ਚੱਲ ਮੇਰੀ ਗੱਲ ਸੁਣ ਲੈ ਜੀ ਸੰਗਰੂਰ ਫੇਰ ਲੈ ਜੀ ਕਿਹੜਾ ਹੁਣ ਤਾਂ ਦਵਾਈ ਦਵਾ ਕੇ ਲਿਆਵਾਂ ਕਰ ਲਓ ਖਰਾਬ ਪੈਸੇ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਨਾ ਪਤਾ ਨਾ ਸਤਾ ਫਰੀ ਚਲੋ ਗੇੜੇ ਦਿੰਦੀਆਂ ਹੁੰਦੀਆਂ ਹੈ ਨਹੀਂ ਕਿਸੇ ਦੀਆਂ ਚੱਲ ਕਿਰਾ ਅੰਦਰ ਚੱਲ ਧਿਆਨ ਨਾਲ ਤੁਰੀ ਕਿਤੇ ਹੋਰ ਗੇੜਾ ਖਾ ਜਾ ਆਏ ਐਂ ਕਰ ਤੂੰ ਉੱਥੇ ਆਰਾਮ ਕਰ ਆ ਤੇਰੀ ਦਵਾਈ ਵਿੱਚ ਇਹਦੇ ਬ੍ਰੈਡ ਨੇ ਚੰਗਾ ਜਦ ਮੈਂ ਤੈਨੂੰ ਚਾਹ ਕਰਕੇ ਦਿੰਦੀ ਨਾਲ ਲਿਆਉਂਦੇ ਪਾਣੀ ਤੂੰ ਆਪਦਾ ਪੈ ਜਾ ਉੱਥੇ ਜਾ ਕੇ ਚੱਲ ਠੀਕ ਹੈ ਫਿਰ ਮੈਂ ਆਰਾਮ ਕਰਦੀ ਹਾਂ ਹਾਂ ਮੈਂ ਆਪਦਾ ਕੰਮ ਧੰਦਾ ਨਿਬੇੜ ਲਾ ਕੀ ਹੋ ਕੀ ਰਿਹਾ ਮੈਨੂੰ ਪਹਿਲਾਂ ਤੇ ਦਰਦ ਹੀ ਨਹੀਂ ਹੋਇਆ ਅੱਜ ਕੁਛ ਜ਼ਿਆਦਾ ਹੀ ਹੋ ਰਿਹਾ ਹੁਣ ਤਾਂ ਮੈਂ ਦਵਾਈ ਵੀ ਲੈ ਲਈ ਪਤਾ ਨਹੀਂ ਕੀ ਹੋਈ ਜਾ ਰਿਹਾ ਕੀ ਕਰਾਂ ਮੈਂ ਰਾਜਵੀਰ ਨੂੰ ਫੋਨ ਕਰਦੀ ਹਾਂ ਹੈਲੋ ਹਾਂ ਮਾਹੀ ਕਿਵੇਂ ਸਿਹਤ ਤੇਰੀ ਹੁਣ ਯਾਰ ਸਿਹਤ ਰਾਜਵੀਰ ਮੇਰੀ ਸਿਹਤ ਬਹੁਤ ਖਰਾਬ ਆ ਪਤਾ ਨਹੀਂ ਕੀ ਹੋ ਰਿਹਾ ਮੈਨੂੰ ਚੱਕਰ ਆ ਰਿਹਾ ਬਹੁਤ ਜ਼ਿਆਦਾ ਘਬਰਾਹਟ ਵੀ ਬਹੁਤ ਹੋ ਰਹੀ ਆ ਯਾਰ ਤੂੰ ਦਵਾਈ ਦਵੂਈ ਲੈ ਲਾ ਕੋਈ ਡਾਕਟਰ ਨੂੰ ਦਿਖਾ ਦੇ ਹੈ ਨਹੀਂ ਬੇਬੇ ਨਾ ਮੈਂ ਦਵਾਈ ਵੀ ਲੈਣ ਗਈ ਸੀਗੀ ਉਲਟੀ ਵੀ ਆ ਰਹੀ ਹੈ ਬਹੁਤ ਦੇਖੀ ਯਾਰ ਕਿਤੇ ਕੁਝ ਗਲਤ ਤਾਂ ਨਹੀਂ ਕਰ ਬੈਠੇ ਆਪਾਂ ਗਲਤ ਦਾ ਕੀ ਮਤਲਬ ਹੈ ਤੇਰਾ ਤੂੰ ਐਵੇਂ ਕਰ ਤੂੰ ਐਵੇਂ ਕਰ ਕੀ ਹੋ ਗਿਆ ਮੈਂ ਕੀ ਕਰਤਾ ਮੈਂ ਹੁਣ ਮੈਂ ਕੀ ਕਰੂੰਗੀ ਨਹੀਂ ਤੈਨੂੰ ਕੀ ਹੋ ਗਿਆ ਘਬਰਾਈ ਜੀ ਕਾਹਤੋਂ ਪਈ ਆ ਤੂੰ ਨਹੀਂ ਬੇਬੇ ਕੁਛ ਨਹੀਂ ਹੋਇਆ ਮੈਨੂੰ ਉਹ ਤੇ ਏਦਾਂ ਹੀ ਬਸ ਚੱਕਰ ਆਉਂਦੇ ਆ ਨਾ ਨਾ ਗੱਲ ਤਾਂ ਕੋਈ ਹੈਗੀ ਐ ਉਹ ਨਹੀਂ ਬੇਬੇ ਬਸ ਚੱਕਰ ਆ ਰਿਹਾ ਉਹਦੇ ਕਰਕੇ ਚੱਕਰ ਮੈਂ ਤਾਂ ਨਹੀਂ ਕਹਿੰਦੀ ਅੱਗੇ ਤਾਂ ਇਹਨੇ ਕਦੇ ਐਂ ਕੀਤਾ ਨੀ ਤੇ ਹੁਣ ਕਿਉਂ ਐਂ ਕਰਦੇ ਗੱਲ ਤਾਂ ਕੋਈ ਹੈਗੀ ਐ ਲੁਕਾਉਂਦੀ ਐ ਮੈਥੋਂ ਕੁਛ ਚੱਲ ਦੇਖਦੀ ਆ ਕੀ ਬਣਦੀ ਐ ਕੀ ਕਰਦਾ ਮੈਂ ਰੱਬਾ ਕਿੰਨੀ ਵੱਡੀ ਗਲਤੀ ਕਰਤੀ ਹੈ ਜੇ ਗੱਲ ਬੇਬੇ ਬਾਪੂ ਨੂੰ ਪਤਾ ਲੱਗੀ ਉਹਨਾਂ ਨੇ ਤੇ ਮੈਨੂੰ ਛੱਡਣਾ ਨਹੀਂ ਹੈ ਹੁਣ ਕੀ ਕਰਾਂਗੀ ਮੈਂ ਕੀ ਰਾਜਵੀਰ ਮੇਰਾ ਸਾਥ ਦਊਗਾ ਇਹਦੇ ਵਿੱਚ ਮੈਂ ਉਹਦੇ ਨਾਲ ਗੱਲ ਕਰਦੀ ਹਾਂ ਇਸ ਬਾਰੇ ਹੈਲੋ ਹੈਲੋ
हाँ माही मेरी गल सुन। हाँ हाँ बोल। राजवीर आई एम प्रेग्नेंट। की ये की कह रही है यार तू? जो है मैं उही बोल रही हूँ। पहला ही मेरी जिंदगी चार माड़े दिन चल रहे ने तो तू मुसीबत खड़ी करती। मुसीबत खड़ी करती? तेरे कहने का की मतलब है? इस चीज के लिए मैं जिम्मेवार हूँ? वो मैं कल्ला भी जिम्मेवार नहीं, स्टेप नाला तू भी चक्के नाले मेरे। ओ बस कर यार, मैनू पता है ठीक है ना, एदे विच कल्ली मैं जिम्मेवार नहीं हैगी और ए सारी दी सारी तेरी गलती है क्योंकि तू मैनू फोर्स किया ही ना कि मैं। चल यार मैं की करा यार हुण? नू करना करना की है, व्याह करवाएगा मेरे नाल होर की करेगा तू? पुत्रा दिमाग खराब आ हिलिया तू यार, मैं मुंह नहीं ब्याह करा सकता गया। ओ यार हल तो मेरी पढ़ाई भी नहीं पूरी होगी, नाले की खवाऊंगा तेनू मैं, कहता तो मुंह चक के ब्याह करा ला मेरे नाल। देख राजवीर, ओ गल्ला दा मैनू नहीं पता, जे हुण इन्नी वड्डी गल होई ते तेनू एदे विच मेरा साथ देना पऊगा, मैं बेबे बापू नू की कहांगी दस? मैनू नहीं पता, कुछ मर्जी कह दें तू अज बेबे बापू नू, नाले यार मैं नहीं ब्याह ब्यू करा सकता तेरे नाल, मेरे तो आपे माड़े दिन चलते ने। अच्छा मैं तेनू की खवाऊंगा पिलाऊंगा, मेरे कोल नहीं है कुछ। देख मैनू मेरे बेबे बापू की चिंता है, वैसे भी मैं उन्हां दी इज्जत तां रोल ही चुकी हां, हुण मैं उन्हां नू मरदे होए नहीं देख सकती, क्योंकि जे उन्हां नू इह गल पता लग गई ना उन्होंने तो मारी जाना है। पता लगूगी यार जिहड़े हिसाब नाल तू रौला पाई जांदी हां, टिकाई रखे यार ठंडी हो माड़ी मोटी। तू कहना की चाहना? मैं कहना की चाहना फिर हुण जिहड़ा हो गया यार मेरे कड़ा हत्थ च सीगा। देख राजवीर हुण तू पिछे ना हट, मैं तैनू दसदा, मैनू तू इह दस कि तू मेरे नाल व्याह कदों करवा रहा बस। ओ जा तू दिमाग ना खराब कर यार, मैं नहीं तेरे नाल व्याह करा सकदा, तैनू किन्नी वार कहता यार। देख राजवीर तू मेरे नाल इदां नहीं कर सकदा। इदां तां हो गया हणा, इह च मेरी की गलती आ, नाले इक हत्थ नाल ताड़ी नहीं बजदी, गलती तेरी भी होनी है बच्चा। देख तैनू की लगदा कि मैं कोई एक्शन नहीं लै सकदी? तू मेरे नाल अगर इदां करेगा ना बहुत बुरा होगा राजवीर। ओ चल यार मैं सोचदा, पर मैं ब्याह नहीं करा सकदा गया तेरे नाल, ठीक आ? तू इदां नहीं कर सकदा, तैनू मेरे नाल व्याह करवाना ही पेगा किसी भी हालत च, वो सब मैं नहीं जानदी। कोई ना यार मैं करदा कोई हिला। ठीक है राजवीर, जे तू मेनू धोखा दिता ना तू भी नहीं जानता कि मैं की कर बैठांगी। पंद्रह दिन हो गए यार मोटर लगी नू, आसमान भी नहीं सामक आते गए, सारा समान मेनू कढ़ना पैंदा गा। होर यार स्टार्टर दे चल कपड़ा पा देना, मीं कहा किवें उलझा फिरदा। ओ किवें राजवीर की हाल है? वधिया वधिया। होर मजा आ गया? ओ बस बैठे यार, मैंने काम आई थी मासी ले करिया। मासी ना यार घरे तो है नहीं गई मासी। ओ यार मैं तो मम्मी ने काम भेजे थे, कहते सूट जहा फटके लै गया तेरी मासी तो। चल कोई ना फिर आ जाऊंगा। हाँ फिर आ जाया मैं करी। उन्होंने अच कल तू किधर फिरता थीगा? मैं लगता परजाई लेवे गया थीगा। ओ हाँ गया थी यार परजाई कोले यार, और कितने जाना थीगा? करे है काम फिर? हाँ हाँ काम तो करे यार, की यार पछतावा बहुत हो रहा। की हो गया हुण? भाई यार बहुत बड़ी गलती हो गई यार। की हो गया दसता दे फिर यार। की दसा तेन? मैं लगता हाला गलत करता काम कुछ। मेडिकल स्टोर मिल जूगी कितो भी लै ली मिल जूगी, ਪਰ ਐ ਮਿਲਦੀ ਆ ਦੋ ਨੰਬਰ ਜੀ ਆ ਉਹ ਦੋ ਨੰਬਰ ਚ ਮਿਲਦੀ ਆ? ਐ ਨਹੀਂ ਮਿਲਦੀ ਛੇਤੀ। ਉਹ ਬਾਈ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਉਹਦਾ? ਉਹਨੂੰ ਕਿਸਾਨ ਨੂੰ ਹੁੰਦਾ ਇੰਨਾ ਨਹੀਂ ਮੈਨੂੰ ਪਤਾ ਯਾਰ, ਪਰ ਇੰਨਾ ਪਤਾ ਵੀ ਕੋਈ ਤੇਰਾ ਕੰਮ ਹੋ ਜੂਗਾ। ਹੋਰ ਯਾਰ ਐਂ ਕਰਨਾ ਪਊਣਾ। ਚੱਲ ਤੂੰ ਕਿਸੇ ਨੂੰ ਦੱਸ, ਤੂੰ ਤਰੀਕਾ ਆਪਣਾ ਜਿਹੜਾ ਹੈ ਮੈਂ ਦੱਸ ਰਿਹਾ। ਮੈਨੂੰ ਪਹਿਲਾਂ ਵੀ ਇੱਕ ਮੁੰਡੇ ਦੱਸਿਆ ਸੀ ਕਹਿੰਦਾ ਕਿੱਟ ਕੁੱਟ ਖਵਾਉਂਦੇ ਨੇ, ਉਹਨੇ ਵੀ ਕਿੱਟ ਕੁੱਟ ਖਵਾਈ ਯਾਰ। ਮੈਂ ਵੀ ਕਿਸੇ ਦੋਸਤ ਨੇ ਪੁੱਛਿਆ ਸੀਗਾ ਉਹਦੇ ਨਾਲ ਬਣ ਗਏ ਇੱਕ ਵਾਰ ਪਹਿਲਾਂ ਯਾਰ, ਮੈਨੂੰ ਤਾਂ ਉਹ ਤਾਂ ਸੁਣੀ ਦੀ ਗੱਲ ਜੀ, ਮੈਂ ਤੈਨੂੰ ਦੱਸਤੀ ਜਿੰਨੀ ਕੁ ਪਤਾ ਕੀ ਤੈਨੂੰ। ਸਹੀ ਗੱਲ ਆ, ਪਰ ਐਂ ਕਰਨਾ ਪਊ ਬਾਬੇ, ਮੈਂ ਤਾਂ ਗੱਲ ਪੈ ਜਾਂਦੀ ਹੈ ਨਾ ਉਹ। ਉਹ ਗਲਤ ਆ ਗਈ ਯਾਰ, ਇੱਕ ਤਾਂ ਬਸ ਗਲਤ ਕੰਮ ਵੀ ਆ। ਚੱਲ ਯਾਰ ਹੁਣ ਕਰੀਏ ਕਿ ਫਸੇ ਹੋਇਆ ਮਜਬੂਰੀ ਚੱਲ ਯਾਰ ਕਰਨਾ ਪਊਗਾ। ਚੱਲ ਦੇਖਦਾ ਫਿਰ ਮੈਂ, ਉਹਦਾ ਕਰਦਾ ਹਿੱਲਾ ਕਰ ਹਿੱਲਾ। ਚੱਲ ਠੀਕ ਹੈ ਮੈਂ ਜਾਣਾ। ਵਧੀਆ ਸਲਾਹ ਦੇ ਗਿਆ ਤੂੰ ਬਾਈ, ਧੰਨਵਾਦ ਯਾਰ। ਚੱਲ ਠੀਕ ਹੈ ਰਾਜਵੀਰ, ਚੰਗਾ ਵੀਰੇ, ਮੈਨੂੰ ਫੋਨ ਕਰ ਦਿਓ ਮਾਸੀ ਆ ਗਈ। ਠੀਕ ਹੈ ਵੀਰੇ। ਲੈ ਚਾਹ ਪੀ ਲੈ। ਲਿਓ ਤੱਤੀ ਆ ਬੁੱਝ ਕੇ ਬੜੀ। ਕੋਈ ਗੱਲ ਨੀ, ਫੂਕ ਮਾਰ ਕੇ ਪੀ ਲਾਂਗੇ ਦੋ ਮਿੰਟ। ਮਾਹੀ ਨੀ ਉੱਠੀ ਅੱਜ? ਉੱਠੀ ਨੀ ਹੈਗੀ। ਕੀ ਗੱਲ ਆ? ਢਿੱਲੀ ਜੀ ਹੋ ਰਹੀ ਹੈ, ਠਾਈ ਮੈਂ ਨਹੀਂ ਹੈਗੀ। ਮੈਂ ਚੱਲ ਕੋਈ ਨਾ ਉੱਠ ਖੜੋ ਵੀ ਬੰਦੇ ਲੇਟ। ਬੜਾ ਗੌਰ ਕਰ ਲਿਆ ਕਰ ਕੁੜੀ ਦੀ, ਉੱਠੀ ਨੀ ਵੀ ਕੀ ਗੱਲ ਬਾਤ ਹੈ? ਢਿੱਲੀ ਆ ਜੇ ਤਾਂ ਦੇਖ ਲਓ। ਆ ਗਈ ਲੈ ਉੱਠ ਬੜੀ। ਕਿਵੇਂ ਪੁੱਤਰ? ਠੀਕ ਹੈ ਬਾਪੂ, ਪਹਿਲਾਂ ਤੁਸੀਂ ਬਾਲੀ ਪੁੱਤ ਢਿੱਲੀ ਜੀ ਤੁਰਦੀ ਹੈ ਹੈ? ਬਸ ਏਦਾਂ ਹੀ ਬਾਪੂ, ਕਮਜ਼ੋਰੀ ਜ਼ਿਆਦਾ ਹੋਈ ਦੀ ਹੈ। ਕਾਲਜ ਫਿਰ ਜਾਣਾ ਨਹੀਂ ਪੁੱਤਰ? ਜਾ ਕਾਲਜ ਤੇ ਜਾਣਾ ਹੀ, ਪਰ ਮੈਂ ਸੋਚਦੀ ਸੀ ਅੱਜ ਰੈਸਟ ਕਰ ਲਾਂ।
ਚਲੋ ਰੈਸਟ ਤਾਂ ਠੀਕ ਆ ਪੁੱਤ, ਪੜ੍ਹਾਈ ਵੀ ਜ਼ਰੂਰੀ ਹੈ, ਚਲੋ ਸਰੀਰ ਵੀ ਜ਼ਰੂਰੀ ਹੈ। ਦੇਖ ਕੇ ਮੈਂ ਤਾਂ ਅਸੀਂ ਕਹਿੰਦੀ ਵੀ ਚੱਲ ਭਾਈ ਤਾਂ ਟਾਈਮ ਨਾਲ ਉੱਠ ਕੇ ਬੜਾ ਨਹਾ ਧੋ ਲੈਂਦੀ ਆਪਦਾ, ਫਿਰ ਕਾਲਜ ਕੂਲਜ ਤਾਂ ਦੇਖ ਲੈਂਦੀ। ਉਹ ਤਾਂ ਠੀਕ ਹੈ ਬਾਪੂ, ਪਰ ਮੈਂ ਸੋਚਦੀ ਸੀ ਅੱਜ ਰੈਸਟ ਕਰ ਲਾਂ। ਚਲੋ ਉਹ ਤਾਂ ਠੀਕ ਹੈ ਪੁੱਤ, ਸਾਨੂੰ ਤਾਂ ਐਂ ਵੀ ਜੇ ਤੂੰ ਚਾਰ ਤੇਰੇ ਦੀ ਆਸਾਂ ਨੇ ਚਾਰ ਅੱਖਰ ਪੜ੍ਹ ਜੇਗੀ, ਕੁਛ ਕਰ ਜੇਗੀ, ਸਾਡਾ ਨਾਂ ਰੋਸ਼ਨ ਹੋ ਜੂ ਪੁੱਤ, ਤੇਰੇ ਤੇ ਆਸਾਂ ਨੇ ਸਾਨੂੰ ਤਾਂ ਤਾਂ ਤੈਨੂੰ ਪੁੱਤ ਮੈਂ ਤਾਂ ਕਹਿਣਾ ਵੀ ਤੂੰ ਚੱਲ ਪੜ੍ਹ ਲੈ ਚਾਰ ਅੱਖਰ। ਮੈਂ ਥੋੜੀ ਦੇਰ ਰੈਸਟ ਕਰ ਲੈਣੀ ਆ, ਜੇ ਮੈਨੂੰ ਫਰਕ ਪੈ ਗਿਆ ਤੇ ਮੈਂ ਚਲੀ ਜਾਵਾਂਗੀ। ਜਾ ਪੁੱਤ ਤੂੰ ਰੈਸਟ ਕਰ ਅੰਦਰ ਜਾ ਕੇ। ਬੇ ਮੇਰੀ ਗੱਲ ਸੁਣ, ਤੂੰ ਤੜਕੀ ਲੱਗ ਜਾਣਾ ਇਹਦੀ ਇੰਟਰਵਿਊ ਲੈਣ, ਮਾੜਾ ਮੋਟਾ ਦਮ ਕਰ ਲੈਗਾ, ਤੈਨੂੰ ਚੰਗਾ ਭਲਾ ਪਤਾ ਬਿਮਾਰ ਹੈ, ਤੂੰ ਪੜ੍ਹ ਕੇ ਕੀ ਮਾਸਟਰ ਲੱਗ ਗਿਆ ਪਹਿਲਾਂ। ਉਹ ਜੇ ਮੈਂ ਨਹੀਂ ਲੱਗਿਆ ਤਾਂ ਹੀ ਕਹਿਣਾ ਵੀ ਉਹ ਲੱਗ ਜੇਗੂ, ਜੇ ਕੁਛ ਪੜ੍ਹ ਜੂਗੀ ਤੂੰ ਉਹਦੇ ਨਾਲ ਹਰ ਟਾਈਮ ਡੱਕਾ ਨਾ ਡੇਗਿਆ ਕਰ। ਜੇ ਮੈਂ ਕੁੜੀ ਨੂੰ ਕੋਈ ਦੋ ਗੱਲਾਂ ਕਹਿਣਾ ਕੋਈ ਚੰਗੇ ਵਾਸਤੇ ਕਹਿਣਾ, ਮੈਂ ਕੋਈ ਮਾੜਾ ਨਹੀਂ ਕਰਦਾ, ਤਾਂ ਧੀ ਹੈ ਮੇਰੀ ਉਹ। ਵੇ ਮੈਂ ਐ ਨਹੀਂ ਕਹਿੰਦੀ ਵੀ ਤੂੰ ਮਾੜਾ ਕਰਦਾ, ਮੈਂ ਐ ਕਹਿੰਦੀ ਆ ਵੀ ਢਿੱਲ ਮੱਠ ਨੂੰ ਦੇਖ ਲਿਆ ਕਰ ਮਾੜਾ ਮੋਟਾ। ਢਿੱਲ ਮੱਠ ਤੁਸੀਂ ਨਾਲੇ ਤਾਂ ਬੁੜੀਆਂ ਪਹਿਲਾਂ ਸਾਏ ਦੇ ਦਿੰਦੀਆਂ, ਸਾਏ ਦੇ ਕੇ ਫਿਰ ਜਵਾਕ ਜਦੋਂ ਹੱਥੋਂ ਨਿਕਲ ਜਾਂਦੇ ਨੇ ਫਿਰ ਤੁਸੀਂ ਪਛਤਾਉਣੀ ਹੋ ਵੇਲੇ ਨੂੰ। ਵੇ ਸਾਏ ਕੀ ਦਿੰਨੀ ਆ ਆਹੀ ਮਾੜਾ ਮੋਟਾ ਖਾ ਲਿਆ ਹੁਣ ਆਪਾਂ। ਚੱਲ ਚੰਗਾ ਤੀ ਲੈਣ ਦੇ ਚਾਹ ਮੈਨੂੰ, ਧੜਕੀ ਲੱਗ ਗਈ ਆਡਾ ਲਾਉਣ, ਹੋਰ ਕੰਮ ਨਹੀਂ ਕੋਈ। ਫੋਨ ਨਹੀਂ ਚੱਕਿਆ। ਫੋਨ ਕਿਉਂ ਨਹੀਂ ਚੱਕ ਰਿਹਾ ਰਾਜਵੀਰ? ਦੇਖ ਮੈਨੂੰ ਤੇਰੇ ਤੋਂ ਬਹੁਤ ਗੁੱਸਾ ਆ ਰਿਹਾ, ਫੋਨ ਚੱਕ ਲਾ ਮੇਰਾ। ਕੋਈ ਰਿਸਪੋਂਸ ਨਹੀਂ। ਕੋਈ ਨਾ, ਜਦ ਤੱਕ ਨਹੀਂ ਚੱਕੇਗਾ ਮੈਂ ਵੀ ਕਰੀ ਜਾਊਂਗੀ। ਯਾਰ ਬਾਰ ਬਾਰ ਤੰਗ ਕਰੀ ਜਾਂਦੀ ਇੱਕ ਤਾਂ ਫੋਨ ਕਰਕੇ। ਹੈਲੋ ਯਾਰ ਕਿਉਂ ਬਾਰ ਬਾਰ ਤੰਗ ਕਰੀ ਜਾਂਦੀ ਯਾਰ ਫੋਨ ਕਰਕੇ? ਅੱਛਾ ਤੂੰ ਜਿਹੜਾ ਮੇਰਾ ਫੋਨ ਨਹੀਂ ਚੱਕ ਰਿਹਾ ਉਹਦਾ ਕੀ ਆ? ਯਾਰ ਮੈਂ ਕੀ ਕਰਾਂ ਯਾਰ। ਕਰਨਾ ਕੀ ਹੈ, ਜੋ ਮੈਂ ਕਿਹਾ ਸੀ ਉਹੀ ਕਰ, ਠੀਕ ਹੈ ਨਾ? ਔਰ ਤੂੰ ਇੱਦਾਂ ਭੱਜ ਨਹੀਂ ਸਕਦਾ ਮੇਰੇ ਤੋਂ, ਜੇ ਹੁਣ ਮੈਂ ਫੋਨ ਕਰ ਰਹੀ ਹਾਂ ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਉਹ ਚੱਲ ਯਾਰ ਮਿਲਦੇ ਹਾਂ ਯਾਰ, ਅੱਜ ਕਰਦੇ ਹਾਂ ਕੋਈ ਹਿੱਲਾ ਤੇਰਾ ਵੀ। ਠੀਕ ਹੈ ਤੂੰ ਮੇਰੇ ਨਾਲ ਮਿਲ ਕੇ ਗੱਲ ਕਰ, ਹੁਣ ਬਹੁਤ ਹੋ ਗਿਆ। ਓਏ ਕੋਈ ਨਾ ਮਿਲਾਂਗੇ, ਤੂੰ ਥੋੜ੍ਹਾ ਜਿਹਾ ਵੇਟ ਤਾਂ ਕਰ। ਚੱਲ ਕੋਈ ਨਾ ਮੈਂ ਗੱਲ ਕਰਦਾ, ਵਿੱਚ ਫੋਨ ਆ ਰਿਹਾ। ਕੋਈ ਨਾ ਆ ਗਈ ਤੂੰ? ਤੂੰ ਤਾਂ ਉਹ ਦੱਸ ਜੀ ਰਹਿਣੀ ਹੈ ਕਦੇ ਤਾਂ ਹੱਸ ਲਿਆ ਕਰ। ਮੇਰੇ ਕੋਲ ਹੱਸਣ ਦੀ ਕੋਈ ਵਜ੍ਹਾ ਵੀ ਹੋਣੀ ਚਾਹੀਦੀ ਹੈ। ਹੱਸਣ ਦੀ ਵਜ੍ਹਾ ਉਹ ਵੀ ਤੈਨੂੰ ਦੇ ਦਿੰਦੇ ਹਾਂ, ਕੋਈ ਚੱਕਰ ਨਹੀਂ। ਟੈਨਸ਼ਨ ਕਿਉਂ ਲਈ ਆ, ਤੂੰ ਤਾਂ ਬਾਲੀ ਘਬਰਾਉਣੀ ਹੈ। ਤੂੰ ਪਹਿਲਾਂ ਮੈਨੂੰ ਐਂ ਦੱਸ ਕਿ ਮੈਨੂੰ ਇੱਥੇ ਸੱਦਿਆ ਕਿਉਂ ਆ? ਸੱਦਿਆ ਕਿਉਂ ਆ? ਤੈਨੂੰ ਕਿਹਾ ਸੀ ਹਰ ਮਸਲੇ ਦਾ ਹੱਲ ਕਰਕੇ ਦੇਊਂਗਾ ਮੈਂ। ਦੇਖ ਰਾਜਵੀਰ, ਮੈਂ ਤੈਨੂੰ ਇੱਕੋ ਹੀ ਗੱਲ ਸਮਝਾਉਂਦੀ ਹਾਂ ਕਿ ਆਪਾਂ ਇੱਦਾਂ ਦਾ ਕੁਛ ਵੀ ਨਹੀਂ ਕਰਨਾ, ਆਪਾਂ ਵਿਆਹ ਕਰ ਲੈਂਦੇ ਹਾਂ ਪਲੀਜ਼। ਯਾਰ ਵਿਆਹ ਕਿਉਂ ਕਰਾਉਣਾ ਗਾ? ਆਹ ਲੈ ਆਇਆ ਮੈਂ ਤੇਰੇ ਵਾਸਤੇ, ਲੈ ਆਹ ਗੋਲੀਆਂ ਖਾ ਲਈ ਤੂੰ। ਆਹ ਜਿਹੜਾ ਤੇਰੇ ਪੇਟ 'ਚ ਪਲ ਰਿਹਾ ਨਾ, ਜਿਹੜੀ ਪ੍ਰੋਬਲਮ ਆ ਤੈਨੂੰ ਸਾਰੀ ਦੂਰ ਹੋ ਜੂ ਚੁਟਕੀਆਂ 'ਚ। ਤੇਰਾ ਕੀ ਮਤਲਬ ਹੈ? ਓਏ ਸਮਝਦਾ ਰਹਿ ਤੂੰ। ਦਵਾਈ ਹੈ ਇਹ? ਦਵਾਈ ਕਾਹਦੀ ਹੈ ਮੈਂ ਪੁੱਛਿਆ। ਦਵਾਈ ਕਾਹਦੀ ਆ? ਆਹ ਜਿਹੜੇ ਤੇਰੇ ਪੇਟ 'ਚ ਬੱਚਾ ਪਲ ਰਿਹਾ ਨਾ, ਇਹ ਦਵਾਈ ਉਹਨੂੰ ਟਿਕਾਣੇ ਲਾਉਣ ਦੀ ਆ। ਇਹ ਕੀ ਕਹਿ ਰਿਹਾ ਤੂੰ? ਮਤਲਬ ਕੀ ਹੈ ਤੇਰਾ? ਤੂੰ ਇਸ ਬੱਚੇ ਨੂੰ ਮਾਰਨਾ ਚਾਹੁੰਦਾ? ਦੇਖ ਰਾਜਵੀਰ, ਤੂੰ ਇੱਦਾਂ ਨਹੀਂ ਕਰ ਸਕਦਾ, ਨਾ ਮੇਰੇ ਨਾਲ ਨਾ ਇਸ ਬੱਚੇ ਨਾਲ। ਤੈਨੂੰ ਲੱਗੀ ਸਮਝ? ਗੱਲ ਸੁਣ ਮਾਹੀ, ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਨਾ ਕਰਾਂ। ਜੇ ਮੈਂ ਤੇਰੇ ਵਰਗੀ ਜਣੀ ਖਣੀ ਨਾਲ ਵਿਆਹ ਕਰਾਉਣ ਲੱਗ ਗਿਆ ਨਾ, ਤਾਂ ਫਿਰ ਕੁੜੀਆਂ ਦੀਆਂ ਲੈਣਾ ਲੱਗ ਜਾਣਗੀਆਂ। ਤੇਰੇ ਕਹਿਣ ਦਾ ਕੀ ਮਤਲਬ ਹੈ? ਜਣੀ ਖਣੀ? ਤੂੰ ਸਮਝਦਾ ਕੀ ਆਪਣੇ ਆਪ ਨੂੰ? ਤੂੰ ਮੈਨੂੰ ਜਣੀ ਖਣੀ ਸਮਝਦਾ? ਪੱਕਾ ਕਿ ਮੇਰਾ ਮੈਨੂੰ ਤੂੰ ਮੈਨੂੰ ਜਣੀ ਖਣੀ ਸਮਝਦਾ? ਹਾਂ ਸਮਝਦਾਂਗਾ। ਤੇਰੇ ਕਹਿਣ ਦਾ ਕੀ ਮਤਲਬ ਹੈ? ਜਦੋਂ ਤੈਨੂੰ ਮੈਂ ਪਿਆਰ ਨਾਲ ਕਹਿ ਰਹਾਂਗਾ ਵੀ ਆਹ ਗੋਲੀਆਂ ਖਾ ਲਾ, ਸਭ ਸੈੱਟ ਹੋ ਜੂਗਾ, ਤੂੰ ਮੰਨਦੀ ਕਿਉਂ ਨਹੀਂ ਮੇਰੀ? ਆਹ ਹੋਰ ਵੀ ਤਾਂ ਕੁੜੀਆਂ ਖਾਂਦੀਆਂ ਨੇ। ਰਾਜਵੀਰ ਮੈਂ ਤੈਨੂੰ ਦੱਸ ਦਿੱਤਾ ਕਿ ਨਾ ਮੈਂ ਦਵਾਈ ਖਾਣੀ ਹੈ ਅਤੇ ਨਾ ਤੈਨੂੰ ਇੱਦਾਂ ਕਰਨ ਦੇਣਾ, ਸਮਝ ਲੱਗੀ? ਤੂੰ ਮੰਨਦੀ ਕਿਉਂ ਨਹੀਂ ਗਈ? ਉਹ ਮੇਰਾ ਵਾਧੂ ਦਿਮਾਗ ਖਾਈ ਜਾਂਦੀ ਹੈਗੀ। ਮੈਂ ਤੈਨੂੰ ਦੱਸਤਾ ਕਿ ਮੈਂ ਇਹ ਦਵਾਈ ਨਹੀਂ ਖਾਣੀ। ਉਹ ਗੁੱਸਾ ਕਿਉਂ ਕਰਦੀ ਹੈ ਜਾਨੇ? ਖਾ ਲਾ ਗੋਲੀ ਯਾਰ, ਕਿੱਡੀ ਗੱਲ ਆ। ਲੈ ਯਾਰ ਗਲਤੀ ਹੋ ਗਈ ਯਾਰ, ਮਾਫ਼ੀ ਮੰਗਦਾ, ਕੰਨ ਫੜਦਾ, ਠੀਕ ਆ? ਖਾ ਲਾ ਯਾਰ ਗੋਲੀ, ਹੁਣ ਕਰ ਵੀ। ਰਾਜਵੀਰ ਮੈਂ ਦਵਾਈ ਨਹੀਂ ਖਾਣੀ, ਤੇਰੇ ਇਹਦਾ ਮਨਾਂ ਨਾਲ ਕੁਛ ਨਹੀਂ ਹੋਣਾ। ਮੰਨ ਜਾ, ਕੁਛ ਨਹੀਂ ਹੁੰਦਾ। ਮੈਂ ਤੈਨੂੰ ਕਿਹਾ ਨਾ ਕਿ ਮੈਂ ਦਵਾਈ ਨਹੀਂ ਖਾਣੀ। ਬੁੱਗਾ ਮੰਨ ਜਾ, ਮੰਨ ਜਾ, ਪਿਆਰ ਨਹੀਂ ਕਰਦੀ ਮੈਨੂੰ, ਪਿਆਰ ਨਹੀਂ ਕਰਦੀ। ਦੇਖੀ ਪਿਆਰ ਕਰਕੇ ਹੀ ਕਹਿ ਰਹੀ ਹੈ ਕਿ ਮੇਰੇ ਨਾਲ ਵਿਆਹ ਕਰਵਾ ਲਾ। ਵਿਆਹ ਵੀ ਕਰਾ ਲੂੰਗਾ, ਕੋਈ ਨਾ, ਫਿਰ ਠਹਿਰ ਕੇ ਕਰਾ ਲਾਂਗੇ ਯਾਰ। ਯਾਰ ਮੇਰੇ ਇਹ ਮਰਮਰ ਜੇ ਮੇਰੇ ਮੂਹਰੇ ਨਾ ਕਰ, ਸਮਝ ਲੱਗੀ? ਮੈਂ ਤੈਨੂੰ ਦੱਸਤਾ ਕਿ ਮੈਂ ਦਵਾਈ ਨਹੀਂ ਖਾਣੀ। ਮੰਨ ਜਾ, ਖਾ ਲਾ ਯਾਰ ਗੋਲੀ। ਉਹ ਸੁਣ ਤਾਂ ਮੇਰੀ ਯਾਰ, ਇੱਕ ਤਾਂ ਯਾਰ ਇਹਦੇ ਵਰਗੀ ਨੂੰ ਬੜਿਆ ਕੇ ਰੱਖਣਾ ਪੈਂਦਾ,
ਕਿਤੇ ਬੱਚਾ ਜੰਮ ਕੇ ਨਾ ਮੱਥੇ ਮਾਰ ਜੇ ਮੇਰੇ। ਕੀ ਹੋ ਗਿਆ? ਮੈਂ ਕੀ ਕਰਤਾ? ਮੈਂ ਹੁਣ ਮੈਂ ਕੀ ਕਰੂੰਗੀ? ਆ ਦੇਖ ਲੈ, ਅੱਜ ਫਿਰ ਐਡੇ ਐਡੇ ਬੱਦਲ ਕੱਢੀ ਖੜਾ, ਸਾਰੀਆਂ ਹੀ ਕਣਕਾਂ ਮਾਰਤੀਆਂ ਐਤਕੀ ਦਾ, ਜਿਹੜੇ 2 ਕਿੱਲੇ ਬੀਜੇ ਤੇ ਦੇਖ ਲੈ ਕੀ ਹਾਲ ਕਰਦਾ। ਬੁਰਾ ਹਾਲ ਹੀ ਆ, ਹਰ ਸਾਲ ਹੀ ਕਰਦਾ ਤਾਂ, ਐਤਕੀ ਕਿਹੜਾ ਕੋਈ ਉਹਦਾ ਨਵਾਂ ਕੰਮ ਹੈ, ਇਹਨੇ ਤਾਂ ਹਰ ਸਾਲ ਇਹ ਕੰਮ ਕਰਨਾ ਹੀ ਹੁੰਦਾ। ਹੋਰ ਐਤਕੀ ਤੇ ਜਿਹੜੇ 4 ਕਿੱਲੇ ਠੇਕੇ ਤੇ ਲਏ ਤੇ ਠੇਕਾ ਵੀ ਗਲ ਪੈ ਗਿਆ। ਗਲ ਹੀ ਪਊਗਾ, ਕੀ ਕਰੀਏ, ਜੱਟ ਦੀ ਤਾਂ ਬਸ ਜੂਨ ਹੈ ਬੁਰੀ ਹੈ, ਜਿੱਦਣ ਮਰਜ਼ੀ ਭੱਜ ਲਓ, ਆਪਾਂ ਨੂੰ ਤਾਂ ਤਕਲੀਫਾਂ ਹੀ ਤਕਲੀਫਾਂ ਨੇ। ਹੋਰ ਲੈ, ਚੱਲ ਆ ਕੁੜੀ ਵੀ ਆ ਗਈ, ਆ ਜਾ ਪਤੋਏ, ਲੈ ਤੂੰ ਐਂ ਕਰਤੀ ਇੱਧਰ ਬਹਿ ਜਾ, ਬਹਿ ਜਾ, ਥੱਕ ਕੇ ਆਈ ਹੋਵੇਂਗੀ। ਪਾਣੀ ਲਿਆ ਕੇ ਦੇਵਾਂ ਪੁੱਤ? ਕੁੜੀ ਆਪਣੀ ਕਿਵੇਂ ਥੱਕੀ ਥੱਕੀ ਜੀ ਕਿਉਂ ਰਹਿੰਦੀ ਹੈ ਇਹ? ਪਤਾ ਨਹੀਂ ਕੀ ਨਜ਼ਰ ਨੇ ਖਾ ਲਈ ਹੈ ਤਾਂ। ਸਾਨੂੰ ਤਾਂ ਪਤਾ, ਦੇਖ ਤੇਰੇ ਤੂੰ ਆਸਾਂ ਦੀ, ਉਹ ਦੇਖ ਲੈ ਉਹ ਮੇਲੇ ਦੀ ਕੁੜੀ ਸੀ, ਤੇਰੇ ਨਾਲ 1 ਕਲਾਸ ਮੂਹਰੇ ਦੀ, ਦੇਖ ਲੈ ਉਹ, ਉਹਨੂੰ ਲੈ ਸਰਕਾਰੀ ਨੌਕਰੀ ਮਿਲ ਗਈ, ਮੈਡਮ ਲੱਗ ਗਈ ਸਕੂਲ ਦੇ ਵਿੱਚ ਉਹ। ਸਾਨੂੰ ਤਾਂ ਹੁਣ ਪਤਾ ਤੇਰੇ 'ਤੇ ਵੀ ਇਹੀ ਆਸ ਆਤੀ ਹੈ ਵੀ ਜੇ ਤੂੰ 4 ਅੱਖਰ ਪੜ੍ਹ ਜਾਏਗੀ ਹੁਣ, ਬਸ ਤੇਰੇ ਪੇਪਰ ਹੋਣ ਵਾਲੇ ਨੇ, ਉਦੋਂ ਬਾਅਦ ਤੈਨੂੰ ਵੀ ਨੌਕਰੀ ਮਿਲ ਜੇ, ਸਾਡੇ ਸਾਰੇ ਸੁਪਨੇ ਪੂਰੇ ਹੋ ਜਾਣ, ਅਸੀਂ ਤਾਂ ਬਸ ਉਦੋਂ ਬਾਅਦ ਸਾਨੂੰ ਕੁਛ ਨਹੀਂ ਚਾਹੀਦਾ ਜ਼ਿੰਦਗੀ 'ਚੋਂ। ਤੇਰੇ ਪੇ ਨੂੰ ਤਾਂ ਐਂ ਹੋ ਰਿਹਾ ਵੀ ਕਦੋਂ ਮੈਂ ਤੈਨੂੰ ਮੈਡਮ ਲਾ ਦਿਆਂ? ਮੈਨੂੰ ਤਾਂ ਹੋਰ ਚਾਹੋ ਹੈ, ਮੈਨੂੰ ਤਾਂ ਵੀ ਕਦੋਂ ਲੱਗ ਜੇ, ਨਾਲੇ ਮੈਂ ਤਾਂ ਬਈ ਉੱਥੇ ਲੋਕਾਂ 'ਚ ਮੈਂ ਕਹਿੰਦਾ ਵੀ ਮੇਰੀ ਤਾਂ ਧੀ ਬਹੁਤ ਪੜ੍ਹਦੀ ਹੈ, ਵੀ ਚਲ ਮੈਨੂੰ ਵੀ ਸਾਲਾ ਐਂ ਹੋ ਜੂ ਕਿਹਾ ਵੀ ਜੇ ਮੈਂ ਕੁੜੀ ਦਾ ਕਹਿਤਾ ਵੀ ਮੇਰੀ ਕੁੜੀ ਕਰਦੀ ਹੈ ਤਾਂ ਮੇਰੀ ਕੁੜੀ ਨੌਕਰੀ ਲੈ ਕੇ ਦਿਖਾ ਗਈ। ਇਹ ਤਾਂ ਗੱਲ ਸਹੀ ਹੈ, ਹੋਰ ਉਮੀਦਾਂ ਤਾਂ ਬਥੇਰੀਆਂ ਨੇ ਪੁੱਤ ਤੇਰੇ ਤੋਂ ਹੀ ਨੇ, ਉਮੀਦਾਂ ਤਾਂ ਸਾਨੂੰ, ਤੂੰ ਹੀ ਹੈ ਸਾਡੇ ਕੋਲੇ ਤਾਂ ਇੱਕ। ਹੋਰ ਸਾਡੇ ਕੋਲੇ ਕੋਈ ਸਹਾਰਾ ਹੀ ਨਹੀਂ ਪੁੱਤ, ਸਾਰਾ ਤੂੰ ਹੀ ਸਹਾਰਿਆ ਬਾਈ, ਤੇਰੇ 'ਤੇ ਹੈ ਸਾਰਾ ਕੁਛ, ਧੀਏ ਜਿਵੇਂ ਮਰਜ਼ੀ ਕਰ ਲਾ। ਹਾਂ ਹੁਣ ਦੱਸ, ਮੇਰੀ ਧੀ ਚਾਹ ਪਾਣੀ ਪੀਊਗੀ? ਕੁਛ ਦੇ ਇਹਨੂੰ ਭਾਈ, ਕੁਛ ਖਾਣ ਪੀਣ ਨੂੰ ਤਾਂ ਦੇ ਇਹਨੂੰ, ਮੈਂ ਦੁੱਧ ਪੜ ਕੇ ਆਈ ਇਹ, ਮੈਂ ਲਿਆ ਕੇ ਦਿੰਦੀ ਹਾਂ ਦੁੱਧ ਦਾ ਗਲਾਸ ਦਿੱਤਾ ਕਰ। ਹੋਰ ਦੁੱਧ ਦਾ ਤਾਂ ਪਿਲਾ ਇਹਨੂੰ ਕੁੜੀ ਨੂੰ। ਉਹ ਬਾਈ ਦੀਪਾ, ਕੀ ਹੋ ਗਿਆ ਹੁਣ? ਉਹ ਯਾਰ, ਜਿਹੜੀ ਤੈਨੂੰ ਸਲਾਹ ਦਿੱਤੀ ਤੀ ਉਹ ਤਾਂ ਕੰਮ ਨਹੀਂ ਹੈਗੀ, ਕੋਈ ਹੋਰ ਦੇ, ਕੋਈ ਚੱਜ ਦੀ ਸਲਾਹ ਹੋਵੇ, ਵਧੀਆ ਹੋਵੇ ਤੇਰੇ ਲਈ। ਯਾਰ ਸਭ ਤੋਂ ਘੈਂਟ ਸਲਾਹ ਬਾਬੇ ਉਹ। ਅੱਛਾ, ਜੋ ਵੀ ਨਹੀਂ ਕੰਮ ਆਈ ਫੇਰ ਨਹੀਂ ਕੁਛ ਬਣ ਸਕਦਾ ਹੈਗਾ। ਉਹ ਤਾਂ ਨਾ ਕਰ ਗਈ ਬਾਬੇ, ਕਹਿੰਦੀ ਮੈਂ ਨਹੀਂ ਦਵਾਈ ਖਾਂਦੀ ਹੈਗੀ ਹੁਣ, ਲੈ ਜੇ ਹੁਣ ਖਾਊਗੀ ਫਿਰ ਕੁਛ ਹੋਊਗਾ, ਯਾਰ ਹੁਣ ਜੇ ਖਾਧੇ ਨੇ ਫਿਰ ਕਿਵੇਂ ਕੁਛ ਹੋਊਗਾ? ਉਹ ਉਹਨੂੰ ਤਾਂ ਕਹਿਤਾ ਕਿਸੇ ਨੇ ਕੁਛ, ਮੈਨੂੰ ਲੱਗਦਾ ਤਾਂ ਖਾਣ ਤਾਂ ਲੱਗੀ ਤੀ ਉਹ ਦਵਾਈ। ਉਹ ਯਾਰ ਹੁਣ ਫਿਰ ਸਿਆਪਾ ਨਵਾਂ ਖੜਾ ਹੋਊਗਾ, ਤੈਨੂੰ ਇੱਕ ਹੋਰ ਗੱਲ ਕਰਦਾ ਮੈਂ। ਉਹ ਹੁਣ ਹੋਊਗਾ ਜਿਹੜਾ ਹੋਊਗਾ ਯਾਰ, ਦੇਖੀ ਜਾਊਗੀ, ਪਰ ਇੱਕ ਗੱਲ ਤਾਂ ਹੈਗੀ ਆ, ਮੈਨੂੰ ਲੱਗਦਾ ਉਹ ਪਿਆਰ ਨਾਲ ਦੇਖ ਲੈਣ ਉਹਨੂੰ, ਬੜਿਆ ਕੇ ਵੀ ਖਾ ਲਾ ਗੋਲੀ ਮੰਨ ਜੂਗੀ ਉਹ। ਤੂੰ ਫੋਨ ਕਰੀ ਦੁਬਾਰਾ, ਉਹਨੂੰ ਕਹਿ ਸਮਝਾਈ ਉਹਨੂੰ, ਥੋੜਾ ਜਿਹਾ ਦੁੱਬ ਬੁੱਤ 'ਚ ਪਾਈ ਉਹਦੇ ਗੱਲਾਂ 2-4। ਉਹ ਪਾਈਆਂ ਤੇ ਯਾਰ ਉਹਦਾ ਵਿਆਹ ਲਾ ਰੱਖਿਆ ਰੱਟ ਉਹਨੇ, ਮੈਂ ਆਖਿਆ ਮੈਂ ਐਂ ਨਹੀਂ ਵਿਆਹ ਉਹ ਕਰਾ ਸਕਦਾ ਬਈ ਤੇਰੇ ਨਾਲ। ਉਹ ਸਾਲਾ ਹੁਣ ਵਿਆਹ ਵੀ ਕਰਾ ਲਾ, ਏਦਾਂ ਕਹਿਣ ਕਰਤਾ ਵਿਆਹ ਨਹੀਂ ਕਰਾ ਸਕਦਾ ਅਗਲੀ ਨਾਲ। ਹਰ ਇੱਕ ਨਾਲ ਵਿਆਹ ਥੋੜੀ ਨਾ ਹੁੰਦਾ ਗਾ, ਹਰ ਇੱਕ ਨੂੰ ਤੇਰੇ ਮਗਰ ਲੈਣਾ ਲੱਗ ਰਿਹਾ ਨੇ। ਉਹ ਤਾਂ ਕੀ ਪਤਾ ਪਹਿਲਾਂ ਕਿੰਨੇ ਕੁ ਨਾਲ ਹੋਵੇ ਯਾਰ ਗੱਲਬਾਤ, ਹਰ ਇੱਕ ਨਾਲ ਥੋੜੀ ਹੁੰਦਾ ਪਿਆ। ਹਲਾ ਉਹ ਤਾਂ ਅੰਨੇ ਹੋਏ ਫਿਰੀ ਜਾਂਦੇ ਨੇ। ਚਲੋ ਹੁਣ ਹੋ ਗਿਆ ਜਿਹੜਾ ਹੋ ਗਿਆ ਤੀ ਯਾਰ, ਆਪਣੇ ਕਿਹੜਾ ਹੱਥ 'ਚ ਤੀ ਯਾਰ। ਹੁਣ ਮੈਂ ਤੈਨੂੰ ਇੱਕ ਸਲਾਹ ਦਿੰਦਾ ਬਾਬੇ, ਕਿਸੇ ਲਈ ਬਾਹਲੀ ਗੱਲਾਂ ਨਾ ਕਰਿਆ ਕਰ, ਇਹ ਸਾਲੇ ਲੋਕ ਹੁੰਦੇ ਨੇ ਸਵਾਦ ਲੈਂਦੇ ਨੇ ਬਾਬੇ। ਉਹ ਕਿਸੇ ਨੂੰ ਦੱਸਿਆ ਯਾਰ ਤੇਰੇ ਲਈ ਵੀ ਗੱਲ ਕਰੀ ਹੈਗੀ, ਤੂੰ ਕਿਹੜਾ ਗਾਹਾਂ ਕਰੇਗਾ? ਉਹ ਤਾਂ ਹੈ, ਚੱਲ ਪਾਣੀ ਉਹਨੇ ਤਾਂ ਬਥੇਰੀਆਂ ਮੈਨੇ ਕਸਮਾਂ ਖਾਧੀ ਦੀਆਂ। ਉਹ ਸੋਹਾਂ ਤਾਂ ਅੱਜ ਕੱਲ੍ਹ ਫੱਦੂ ਗੱਲਾਂ ਨੇ, ਉਹ ਤਾਂ ਕੋ ਬਸ ਤੈਨੂੰ ਬਤੇ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਬਸ ਨਹੀਂ ਆ। ਹੁਣ ਮੈਂ ਤੈਨੂੰ ਕੱਲ੍ਹ ਹੋਰ ਕਹਿਣਾ ਬਾਰ ਬਾਰ, ਹੁਣ ਦੁਬਾਰਾ ਫੋਨ ਕਰਕੇ ਕਹਿ ਕਿ ਤੂੰ ਦਵਾਈ ਲੈ, 100% ਯਾਰ ਰਿਜ਼ਲਟ ਸਹੀ ਆ ਉਹਦਾ, ਨਿਕਲ ਸੈੱਟ ਹੋਊਗਾ ਮਾਂ। ਫਿਰ ਐਂ ਕਰਦਾ ਉਹਨੂੰ ਮੈਂ ਪਿਆਰ ਦੀ ਗੋਲੀ ਦਿੰਦਾ ਮਿੱਠੀ ਜੀ, ਵੀ ਤੂੰ ਲੈ ਯਾਰ, ਐਂ ਨਹੀਂ ਬੰਦਾ। ਹੁਣ ਪੰਪ ਦੇ 2-4। ਸਹੀ ਗੱਲ ਆ, ਐਂ ਕਰਦਾ ਫਿਰ ਗੱਲ ਦਾ। ਮੈਂ ਤੈਨੂੰ ਕਿਰਾਏ ਦਿੱਤੀ ਸੀ, ਤੂੰ ਹੁਣ ਮੇਰੀ ਮੰਨੀ ਨਹੀਂ, ਪਤਾ ਨਹੀਂ ਉਹਨੇ ਮੰਨੀ, ਪਤਾ ਤੈਨੂੰ ਨਹੀਂ ਮੰਨੇਗੀ। ਤੂੰ ਕਹਿ ਯਾਰ ਆਪਣਾ ਕੰਮ ਪੱਕਾ ਹੋਊਗਾ, ਹਜੇ ਚੱਲ ਦੇਖਦਾ ਫਿਰ, ਅੱਜ ਮੈਂ ਕਰਦਾ ਗੱਲ, ਚੱਲੀਏ ਫਿਰ ਆਪਣਾ। ਚੱਲ ਮੈਂ ਚੱਲੇ, ਤੇਰਾ ਵੀ ਕੰਮ ਕਰਿਆ ਨਾ। ਹੋਰ ਰੀਆ, ਹੈਲੋ। ਹਾਂ ਰੀਆ, ਕਿਵੇਂ ਆ? ਯਾਰ ਮੈਂ ਤਾਂ ਠੀਕ ਹਾਂ। ਉਹ ਨਹੀਂ ਯਾਰ, ਹਾਂ ਰਾਜਵੀਰ, ਬਹੁਤ ਕੁੱਤਾ ਬੰਦਾ ਏ,
ਤੈਨੂੰ ਪਤਾ ਉਹਨੇ ਮੇਰੇ ਨਾਲ ਕਿੰਨਾ ਵੱਡਾ ਚੀਟ ਕੀਤਾ, ਮੈਨੂੰ ਕਿੰਨਾ ਵੱਡਾ ਧੋਖਾ ਦਿੱਤਾ। ਮੈਨੂੰ ਇੰਨੀ ਨਫ਼ਰਤ ਹੋ ਰਹੀ ਹੈ ਨਾ ਉਹਦੇ ਤੋਂ, ਮੈਂ ਤੈਨੂੰ ਕੀ ਦੱਸਾਂ। ਉਸ ਬੰਦੇ ਨੇ ਮੇਰੇ ਨਾਲ ਹਰ ਇੱਕ ਕੰਮ ਕਰਕੇ, ਤੈਨੂੰ ਪਤਾ ਇਸ ਟਾਈਮ 'ਤੇ ਮੈਂ ਪ੍ਰੈਗਨੈਂਟ ਹਾਂ, ਠੀਕ ਹੈ, ਅਤੇ ਮੈਨੂੰ ਇਕੱਲੀ ਨੂੰ ਛੱਡ ਦਿੱਤਾ। ਹੁਣ ਤਾਂ ਮੇਰਾ ਫੋਨ ਵੀ ਨਹੀਂ ਚੱਕਦਾ ਉਹ। ਹਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਠੀਕ ਹੈ। ਅੱਛਾ ਰਾਜਵੀਰ, ਤੈਨੂੰ ਪਤਾ ਉਹ ਕੀ ਕਹਿ ਰਿਹਾ? ਕਹਿੰਦਾ ਗੋਲੀ ਖਾ ਲਾ। ਬਹੁਤ ਬਹੁਤ ਹਰਾਮੀ ਬੰਦਾ ਨਿਕਲਿਆ। ਮੈਂ ਇੱਦਾਂ ਨਹੀਂ ਕਰ ਸਕਦੀ, ਮੈਂ ਇਸ ਬੱਚੇ ਨੂੰ ਨਹੀਂ ਮਾਰ ਸਕਦੀ। ਪਿਆਰ ਪਿਆਰ ਪਿਓਰ ਕਿੱਥੇ ਰਹਿ ਗਿਆ ਅੱਜ ਕੱਲ੍ਹ? ਇਹ ਸਾਰੇ ਤਾਂ ਜਿਸਮਾਂ ਦੇ ਖੇਲ ਨੇ, ਧੋਖੇ ਹੀ ਦਿੰਦੇ ਨੇ ਲੋਕ ਪਿਆਰ ਦੇ ਨਾਮ 'ਚ। ਕੋਈ ਨਾ, ਮੈਂ ਵੀ ਹਾਰ ਮੰਨਣ ਵਾਲਿਆਂ 'ਚੋਂ ਨਹੀਂ ਹੈਗੀ। ਜੋ ਇਹ ਕਹਿੰਦਾ ਨਾ, ਇਹਨੂੰ ਇਸ ਗੱਲ ਦਾ ਜਵਾਬ ਤਾਂ ਮੈਂ ਦੇ ਕੇ ਰਹੂੰਗੀ। ਚੱਲ ਠੀਕ ਹੈ, ਬਾਏ। ਰਾਜਵੀਰ, ਹੈਲੋ ਹੈਲੋ। ਹਾਂ ਰਾਜਵੀਰ, ਰਾਜਵੀਰ ਇੱਕ ਮਿੰਟ, ਮੈਂ ਪਰੇ ਜਾ ਕੇ ਗੱਲ ਕਰਦੀ ਹਾਂ, ਕਿਤੇ ਸੁਣ ਨਾ ਲੈ ਕੋਈ। ਆਵਾਜ਼ ਨਹੀਂ ਆ ਰਹੀ ਯਾਰ ਤੇਰੀ, ਬੋਲ ਹੁਣ। ਹਾਂ ਬੋਲ ਰਾਜ। ਕਿਉਂ ਘਬਰਾਈ ਜੀ ਲੱਗ ਰਹੀ ਆ ਤੂੰ? ਰਾਜਵੀਰ ਬੋਲ। ਉਹ ਕੀ ਚੂਚੋਰ ਜੇ ਲੜ ਕੇ ਯਾਰ? ਦੇਖ ਰਾਜਵੀਰ, ਮੈਂ ਤੈਨੂੰ ਕਹਿ ਦਿੱਤਾ ਕਿ ਮੈਂ ਦਵਾਈ ਨਹੀਂ ਖਾਣੀ ਹੈਗੀ, ਔਰ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪੈਣਾ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਦਿਮਾਗ ਹੀ ਲੈ ਯਾਰ, ਉਹੀ ਬਕਵਾਸ ਕਰਦੀ ਰਹਿਣੀ ਆ। ਦੇਖ ਮੇਰੀ ਗੱਲ ਸੁਣ, ਇਸ ਦਵਾਈ ਨਾਲ ਬਾਅਦ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ, ਸਮਝ ਲੱਗੀ? ਓਏ ਹੋਰ ਵੀ ਤਾਂ ਕੁੜੀਆਂ ਖਾਂਦੀਆਂ ਨੇ ਯਾਰ, ਮੈਨੂੰ ਤੂੰ ਖਾ ਲਾ ਗੋਲੀ, ਕਿੱਡੀ ਗੱਲ ਆ ਗਈ। ਰਾਜਵੀਰ, ਇਹ ਜਿਹੜਾ ਬੱਚਾ ਮੇਰੇ ਪੇਟ 'ਚ, ਤੇਰਾ, ਤੇ ਤੈਨੂੰ ਇਹਦੀ ਜ਼ਿੰਮੇਵਾਰੀ ਚੱਕਣੀ ਹੀ ਪਊਗੀ। ਆ ਕੀ ਕਰ ਤੂੰ ਤਾਂ, ਕੀ ਕਰ ਤੂੰ ਤਾਂ? ਹੈ ਬੇਬੇ ਕੁਛ ਨਹੀਂ, ਤੂੰ ਇੱਦਾਂ ਕਿਉਂ ਬੋਲਦੀ ਪਈ ਆ? ਮੈਂ ਤੇ ਆਪਣੀ ਸਹੇਲੀ ਨਾਲ ਗੱਲ ਕਰਦੀ ਸੀ। ਨਹੀਂ ਮੇਰੀ ਗੱਲ ਸੁਣ, ਮੈਨੂੰ ਤੂੰ ਜਾਗਦੀ ਨੂੰ ਪਾਉਂਦੀ ਨਾ ਪਾ, ਸਹੇਲੀ ਨਾਲ ਗੱਲ ਕਰਦੀ ਸੀ ਤੇ ਕਹਿ ਤਾਂ ਰਹੀ ਹੈ ਰਾਜਵੀਰ ਬੱਚਾ ਤੇਰਾ ਹੈ। ਨਹੀਂ ਬੇਬੇ ਨਹੀਂ। ਨਹੀਂ ਹੋ ਗਈ ਬੋਲਤੀ ਬੰਦ, ਹੁਣ ਕਿਉਂ ਨਹੀਂ ਜਵਾਬ ਤੇਰੇ ਕੋਲੇ? ਦੇ ਜਵਾਬ ਕੋਈ। ਤੈਨੂੰ ਆਖਰ ਤੁੱਤਾ ਕਰਨ ਭੇਜੀ ਸੀ ਮੈਂ, ਤੈਨੂੰ ਪੜ੍ਹਨ ਲਾਇਆ, ਤੇਰੇ ਕੀ ਖੁਆਇਸ਼ ਨਹੀਂ ਪੂਰੀ ਕਰੀ? ਤੈਨੂੰ ਸ਼ਰਮ ਨਹੀਂ ਹੈ? ਰੋਲ ਤੇ ਸਾਡੀ ਤਾਂ ਇੱਜ਼ਤ, ਉਹ ਕੰਜਰ ਕਰਾਊਗਾ ਮਲੰਗ ਤੇਰੇ ਨਾਲ ਵਿਆਹ ਕਰਾਊਗਾ। ਬਾਪੂ ਮੈਨੂੰ ਮਾਫ ਕਰ ਦੇ। ਕੀ ਮਾਫ ਕਰ ਦੇ? ਮੈਂ ਗੱਲ ਕੀ ਪੁੱਛ ਰਿਹਾ? ਤੇਰੇ ਨਾਲ ਵਿਆਹ ਕਰਾਊਗਾ ਮਲੰਗ ਉਹ ਕੁੱਤਾ? ਨਹੀਂ ਬਾਪੂ, ਉਹ ਮੁੱਕਰ ਗਿਆ। ਉਹਨੇ ਤਾਂ ਮੁੱਕਰ ਨਹੀਂ ਸੀ, ਆਹ ਦੇਖ ਲੈ, ਆਪਾਂ ਤਾਂ ਹੁਣ ਤੋਂ ਲੈ ਕੇ ਇਹਨੂੰ ਪਾਲਿਆ ਸੀ ਬਚਪਨ ਤੋਂ, ਆਪਣਾ ਤਾਂ ਪਿਆਰ ਪਿਆਰ ਨਹੀਂ ਹੋਇਆ, ਉਹ ਮਲੰਗੇ ਨੂੰ ਕੱਲ੍ਹ ਟੱਕਰਿਆ ਉਹਦੇ ਨਾਲ ਇਹਨੂੰ ਪਿਆਰ ਹੋ ਗਿਆ। ਮੇਰੀ ਸੁਣ ਲੈ ਗੱਲ, ਹੁਣ ਨਾ ਤੇਰੀ ਇਸ ਘਰ 'ਚ ਕੋਈ ਜਗ੍ਹਾ ਨਹੀਂ, ਨਿਕਲ ਜਾ ਮੇਰੇ ਘਰੋਂ। ਰਾਜਵੀਰ ਤੂੰ ਮੇਰਾ ਬਿਲਕੁਲ ਚੰਗਾ ਨਹੀਂ ਕੀਤਾ। ਹੁਣ ਤੂੰ ਖੁਸ਼ ਹੈ ਨਾ ਮੇਰੀ ਜ਼ਿੰਦਗੀ ਬਰਬਾਦ ਕਰਕੇ? ਉਹ ਕੀ ਹੋਇਆ ਮਾਹੀ? ਹੋਣਾ ਕੀ ਆ, ਤੇਰੇ ਕੀਤੇ ਦਾ ਨਤੀਜਾ ਮੈਂ ਭੁਗਤ ਰਹੀ ਹਾਂ ਇੱਥੇ। ਤੈਨੂੰ ਬਿਲਕੁਲ ਸ਼ਰਮ ਨਹੀਂ ਆਈ ਨਾ ਮੇਰੇ ਨਾਲ ਇੱਦਾਂ ਕਰਕੇ? ਕੀ ਹੋ ਗਿਆ? ਹੋਣਾ ਕੀ ਹੈ, ਮੈਂ ਆਪਣੇ ਬੇਬੇ ਬਾਪੂ ਵੀ ਗਵਾ ਬੈਠੀ ਹਾਂ।
ਹੁਣ ਤਾਂ ਉਹ ਵੀ ਮੇਰੇ ਤੋਂ ਨਫ਼ਰਤ ਕਰਨ ਲੱਗ ਗਏ ਸਭ ਤੇਰੀ ਵਜ੍ਹਾ ਕਰਕੇ ਹੋਇਆ ਰਾਜਵੀਰ ਸਭ ਕੁਝ ਤੇਰੀ ਵਜ੍ਹਾ ਕਰਕੇ ਲੈ ਯਾਰ ਹੁਣ ਮੇਰੀ ਕੀ ਗਲਤੀ ਹੈ ਚਾ ਜਾਂ ਤੂੰ ਦਵਾਈ ਨਹੀਂ ਖਾਧੀਗੀ ਉਹ ਚੱਲ ਫਿਰ ਕਿੱਡੀ ਗੱਲ ਆ ਯਾਰ ਇਹ ਤਾਂ ਪਤਾ ਨਹੀਂ ਮੈਂ ਕਿੰਨੀਆਂ ਕੁੜੀਆਂ ਨਾਲ ਕਰਤਾ ਤੇਰੇ ਕਹਿਣ ਦਾ ਕੀ ਮਤਲਬ ਹੈ ਕਿ ਇਹ ਸਭ ਤੇਰੇ ਲਈ ਇੱਕ ਖੇਲ ਹੈ ਓਹੋ ਤੂੰ ਤਾਂ ਸੀਰੀਅਸ ਹੋ ਗਈ ਯਾਰ ਕਿੱਡੀ ਗੱਲ ਆ ਫਿਰ ਤੈਨੂੰ ਗੋਲੀ ਤਾਂ ਦਿੱਤੀ ਸੀ ਮੈਂ ਲਿਆ ਕੇ ਅੱਛਾ ਤੇ ਮਤਲਬ ਕਿ ਤੇਰੇ ਲਈ ਮੈਂ ਮਜ਼ਾਕ ਸੀ ਤੂੰ ਕਦੇ ਮੈਨੂੰ ਪਿਆਰ ਨਹੀਂ ਕੀਤਾ ਹੈ ਨਾ ਓਏ ਪਿਆਰ ਤਾਂ ਤੈਨੂੰ ਕੀਤਾ ਸੀ ਪਰ ਤੇਰੇ ਨਾਲ ਨਹੀਂ ਤੇਰੇ ਜਿਸਮ ਨਾਲ ਰਾਜਵੀਰ ਤੂੰ ਇੰਨਾ ਗਿਰਿਆ ਹੋਇਆ ਇਨਸਾਨ ਨਿਕਲੇਗਾ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੀ ਸੋਚਿਆ ਸੋਚਿਆ ਨਹੀਂ ਸੀ ਹੁਣ ਸੋਚ ਲਈ ਫਿਰ ਅੱਛਾ ਉਹ ਚੱਲ ਯਾਰ ਛੱਡ ਜਿਹੜਾ ਕੁਛ ਹੋ ਗਿਆ ਭੁੱਲ ਜਾ ਹੁਣ ਚੱਲ ਠੀਕ ਹੈ ਹਾਂ ਮੈਂ ਸਭ ਕੁਛ ਭੁੱਲਣ ਨੂੰ ਤਿਆਰ ਹਾਂ ਛੱਡ ਕੋਈ ਗੱਲ ਨਹੀਂ ਜੋ ਵੀ ਹੁਣ ਹੋ ਗਿਆ ਸਾਡੇ ਵਿੱਚ ਕੋਈ ਨਾ ਦੇਖ ਰਾਜਵੀਰ ਤੂੰ ਤਾਂ ਮੈਨੂੰ ਪਿਆਰ ਨਹੀਂ ਕੀਤਾ ਪਰ ਮੈਂ ਤਾਂ ਕੀਤਾ ਸੀ ਨਾ ਕੌਣ ਕਹਿੰਦਾ ਮੈਂ ਵੀ ਤੈਨੂੰ ਬਹੁਤ ਪਿਆਰ ਕੀਤਾ ਸੱਚੀ ਓਏ ਹਾਂ ਜੇ ਤੂੰ ਮੈਨੂੰ ਕਦੇ ਪਿਆਰ ਕੀਤਾ ਨਾ ਤਾਂ ਪਲੀਜ਼ ਇੱਕ ਵਾਰ ਆ ਕੇ ਮੈਨੂੰ ਮਿਲ ਹੀ ਜਾ ਲੈ ਆ ਜਾ ਫਿਰ ਤੂੰ ਮਿਲ ਜਾ ਕੇ ਦੇਖ ਮੇਰੇ ਬੇਬੇ ਬਾਪੂ ਕੋਈ ਵੀ ਘਰੇ ਹੈ ਨਹੀਂ ਹੈ ਤੂੰ ਅੱਜ ਆ ਸਕਦਾ ਸਾਡੇ ਘਰ ਉਹ ਨਹੀਂ ਯਾਰ ਘਰ ਨਹੀਂ ਆ ਸਕਦਾ ਕਿਆ ਮੈਂ ਜੇ ਮਿਲਣਾ ਬਾਹਰੇ ਮਿਲ ਲੈਂਦੇ ਆਪਾਂ ਕਿਤੇ ਉਸੇ ਜਗ੍ਹਾ 'ਤੇ ਰਾਜਵੀਰ ਮੇਰੀ ਗੱਲ ਸੁਣ ਮੈਂ ਤੈਨੂੰ ਕਹਿੰਦੀ ਪਈ ਹਾਂ ਨਾ ਕਿ ਸਾਡੇ ਘਰੇ ਕੋਈ ਨਹੀਂ ਹੈ ਔਰ ਘਰ ਤੋਂ ਸੇਫ ਜਗ੍ਹਾ ਬਾਹਰ ਨਹੀਂ ਹੈਗੀ ਉੱਪਰ ਨਾਲੇ ਤੂੰ ਕਹੀ ਜਾਂਦੀ ਹਾਂ ਵੀ ਮੈਨੂੰ ਧੋਖਾ ਦਿੱਤਾ ਫਿਰ ਵੀ ਮੈਨੂੰ ਯਾਦ ਕਰੀ ਜਾਂਦੀ ਹਾਂ ਬੁਲਾਈ ਜਾਂਦੀ ਹਾਂ ਦੁਬਾਰੇ ਤੂੰ ਮੈਂ ਤਾਂ ਹੈਗਾ ਨਾ ਇੱਕ ਵਾਰ ਸੋਚ ਲਾ ਹੁਣ ਉਹ ਸਭ ਬਾਅਦ ਦੀ ਗੱਲ ਹੈ ਪਰ ਤੂੰ ਸੋਚਣਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ ਚੱਲ ਦੇਖਦਾ ਫਿਰ ਮੈਂ ਗੇਟ ਮੂਹਰੇ ਆ ਕੇ ਕਾਲ ਕਰੂੰਗਾ ਚੱਕ ਲਈ ਚੰਗਾ ਠੀਕ ਹੈ ਮਿਲਦੇ ਹਾਂ ਫਿਰ ਅੱਛਾ ਮੀ ਮੈਂ ਰਾਜਵੀਰ ਤੈਨੂੰ ਬਹੁਤ ਪਿਆਰ ਕਰਦੀ ਹਾਂ ਔਰ ਇਹ ਚੀਜ਼ ਅੱਜ ਤੈਨੂੰ ਸਾਬਿਤ ਹੋ ਜੂਗੀ ਕਿਉਂ ਬੜੀ ਬੇਸਬਰੀ ਨਾਲ ਡਿਗਰੀ ਤੀ ਕਿਵੇਂ ਮੈਂ ਤਾਂ ਠੀਕ ਹਾਂ ਅੰਦਰ ਆ ਜਾ ਚੱਲੀਏ ਫਿਰ ਕਿਉਂ ਮਾਹੀ ਅੱਜ ਦਾ ਘਰੇ ਕੋਈ ਨਹੀਂ ਹੈਗਾ ਹਾਂ ਘਰੇ ਕੋਈ ਨਹੀਂ ਹੈ ਵਧੀਆ ਮੌਕਾ ਮਿਲ ਗਿਆ ਆਪਾਂ ਨੂੰ ਹਨਾ ਤੂੰ ਥੋੜਾ ਸਬਰ ਰੱਖ ਮੈਂ ਭੱਜੀ ਨਹੀਂ ਜਾ ਰਹੀ ਇੱਥੇ ਹੀ ਆ ਸਬਰ ਤਾਂ ਹੁੰਦਾ ਨਹੀਂ ਮੇਰੇ ਤੋਂ ਉਹ ਤਾਂ ਮੈਨੂੰ ਪਤਾ ਕਿ ਤੇਰੇ ਕੋਲ ਬਿਲਕੁਲ ਵੀ ਸਬਰ ਨਹੀਂ ਹੈ ਮਸਾਂ ਆਏਗਾ ਟਾਈਮ ਕੱਢ ਕੇ ਚੱਲ ਇੱਦਾਂ ਕਰ ਮੈਂ ਨਾ ਖੀਰ ਬਣਾਈ ਹੈ ਪਹਿਲਾਂ ਆਪਾਂ ਖੀਰ ਖਾਂਦੇ ਹਾਂ ਖੀਰ ਖਾਂਦੇ ਹਾਂ ਹਾਂ ਉਹ ਚੱਲ ਚੱਕ ਲੈ ਤੇਰੀ ਖੀਰ ਤੇਰੇ ਲਈ ਬਣਾਈ ਸਪੈਸ਼ਲ ਛੇ ਦੀਆਂ ਹੀ ਠੀਕ ਆ ਹਾਂ ਆਈ ਨਾ ਓਏ ਆ ਜਾ ਆ ਗਈ ਲੈ ਪਹਿਲਾਂ ਖੀਰ ਖਾ ਕੇ ਦੱਸ ਕਿੱਦਾਂ ਦੀ ਬਣੀ ਆ ਮੈਂ ਖੁਦ ਬਣਾਈ ਆ ਅੱਛਾ ਜੀ ਤੂੰ ਖਾਣੀ ਆ ਪਹਿਲਾਂ ਤੂੰ ਤਾਂ ਖਾ ਲੈ ਪਹਿਲਾਂ ਤੂੰ ਖਾ ਯਾਰ ਦੇਖ ਰਾਜਵੀਰ ਐ ਮੈਂ ਤੇਰੇ ਲਈ ਬਣਾਈ ਆ ਪਹਿਲਾਂ ਤੈਨੂੰ ਖਾਣੀ ਪਊਗੀ ਲੈ ਮੈਂ ਤੈਨੂੰ ਆਪਣੇ ਹੱਥ ਨਾਲ ਖਾਣੀ ਆ ਖੀਰ ਬਾਅਦ ਨਾ ਖਾ ਲਈਏ ਪਹਿਲਾਂ ਐਦਾਂ ਕਰੇਗਾ ਹੁਣ ਤੂੰ ਮੇਰੇ ਨਾਲ ਮੇਰੀ ਇੰਨੀ ਮਿਹਨਤ ਵੇਸਟ ਕਰੇਗਾ ਮੈਂ ਤੈਨੂੰ ਖੁਦ ਖਵਾਨੀ ਆ ਤੂੰ ਤਾਂ ਐਦਾਂ ਹੀ ਕਰੀ ਜਾਣਾ ਤੇਰੇ ਵਾਂਗੂ ਖੀਰ ਵੀ ਫੁੱਲ ਸਵਾਦ ਹੈ ਮੈਨੂੰ ਪਤਾ ਇੱਥੇ ਰੱਖ ਲਾ ਚੱਲ ਪਹਿਲਾਂ ਮੈਂ ਖੀਰ ਦੀ ਕੰਮ ਨਿਬੇੜਦਾ ਲੈ ਹੁਣ ਖੀਰ ਤਾਂ ਮੈਂ ਖਾ ਲਈ ਉਹ ਇੱਕ ਮਿੰਟ ਫੋਨ ਆ ਰਿਹਾ ਓਹੋ ਫੋਨ ਨੇ ਹੁਣੇ ਆਉਣਾ ਸੀ ਰਾਜਵੀਰ ਬੋਲੀ ਨਾ ਬਾਪੂ ਦਾ ਫੋਨ ਹੈ ਹਾਂਜੀ ਬਾਪੂ ਜੀ ਠੀਕ ਹੈ ਤੁਸੀਂ ਆ ਜਾਓ ਰਾਜਵੀਰ ਬਾਪੂ ਆ ਰਿਹਾ ਹੁਣ ਤੈਨੂੰ ਜਾਣਾ ਪੈਣਾ ਓਏ ਤੂੰ ਤਾਂ ਕਹਿੰਦੀ ਜੀ ਘਰੇ ਕੋਈ ਨਹੀਂ ਹੈਗਾ ਹੁਣ ਤੇਰਾ ਬਾਪੂ ਵੀ ਆ ਗਿਆ ਮੈਨੂੰ ਖੁਦ ਨਹੀਂ ਪਤਾ ਉਹ ਕਹਿੰਦੇ ਅਸੀਂ ਆਉਣ ਲੱਗੇ ਹਾਂ ਕਹਿੰਦੇ ਘਰੇ ਚਾਹ ਬਣਾ ਕੇ ਰੱਖ ਮੈਨੂੰ ਕੰਮ ਕਰਨਾ ਓਏ ਯਾਰ ਕਿੱਥੇ ਤੇਰਾ ਬੁੜਾ ਆ ਗਿਆ ਬਣਦੇ ਕੰਮ ਚ ਰੋੜਾ ਚੁੱਪ ਕਰਕੇ ਜਲਦੀ ਜਲਦੀ ਚੱਲ ਨਹੀਂ ਤੇ ਮੇਰੇ ਬਾਪੂ ਨੇ ਆ ਜਾਣਾ ਉਹ ਮੈਂ ਕਹਣਾ ਆਪਾਂ ਫੇਰ ਮਿਲਦੇ ਹਾਂ ਰਾਜਵੀਰ ਉਹ ਫੇਰ ਫੇਰੇ ਹੁੰਦੀ ਹੈਗੀ ਕੋਈ ਗੱਲ ਨਹੀਂ ਆਪਾਂ ਫੇਰ ਮਿਲਦੇ ਹਾਂ ਚੱਲ ਆ ਜਾ ਆ ਜਾ
ਰਾਜਵੀਰ ਨੂੰ ਫੋਨ ਕਰਦੀ ਆ। ਹੁਣ ਤਾਂ ਵੈਸੇ ਵੀ ਕਾਫੀ ਟਾਈਮ ਹੋ ਗਿਆ ਫੋਨ ਖਾਦੇ ਦੇ। ਹੈਲੋ। ਹਾਂ ਮਾਈ। ਹਾਂ ਰਾਜਵੀਰ, ਕਿਵੇਂ ਆ? ਮੈਂ ਠੀਕ ਨਹੀਂ ਹੈਗਾ। ਕਿਉਂ, ਕੀ ਹੋਇਆ? ਯਾਰ ਪਤਾ ਨਹੀਂ ਕੀ ਹੋ ਗਿਆ, ਚੱਕਰ ਜਿਹੇ ਆਈ ਜਾਂਦੇ ਨੇ ਯਾਰ। ਸਰ ਬਹੁਤ ਭਾਰੀ ਭਾਰੀ, ਬਹੁਤ ਭਾਰੀ ਭਾਰੀ ਹੋ ਰਿਹਾ ਸਰ। ਬੇਚੈਨੀ ਹੋ ਰਹੀ ਆ? ਹਾਂ ਹਾਂ। ਅੱਛਾ, ਫਿਰ ਤੂੰ ਐਂ ਕਰ, ਤੂੰ ਗੋਲੀ ਲੈ ਲਾ। ਹੈਂ, ਗੋਲੀ ਲੈ ਲਾ? ਓਏ ਕੀ ਕਰੀਏ ਤੂੰ, ਤੂੰ ਮੈਨੂੰ ਕਹਿੰਦਾ ਨਹੀਂ ਸੀ ਕਿ ਲੈ ਗੋਲੀ ਖਾ ਲਾ? ਅੱਜ ਤੈਨੂੰ ਗੋਲੀ ਦੀ ਲੋੜ ਆ। ਓ ਯਾਰ ਰਾਜਵੀਰ। ਹੈਂ, ਗੋਲੀ ਉਤਰਾ ਮਤਲਬ ਕੀ ਆ? ਮੇਰਾ ਮਤਲਬ ਇਹੀ ਹੈ ਕਿ ਜੋ ਤੂੰ ਮੇਰੇ ਨਾਲ ਕੀਤਾ, ਅੱਜ ਉਹੀ ਕਰਮ ਤੇਰੇ ਅੱਗੇ ਆਇਆ। ਠੀਕ ਹੈ, ਤੂੰ ਤਾਂ ਮੇਰੇ ਨਾਲ ਚੀਟ ਕੀਤਾ ਨਾ, ਮੈਨੂੰ ਧੋਖਾ ਦਿੱਤਾ ਨਾ, ਤੂੰ ਕੀ ਸੋਚਦਾ ਸੀ ਕਿ ਮੈਂ ਕੁਛ ਕਰ ਨਹੀਂ ਸਕਦੀ? ਇਹ ਸਭ ਮੇਰਾ ਪਲਾਨ ਸੀ। ਕੀ ਕਰਤਾ ਤੈਨੇ ਹੁਣ? ਜਿੱਦਾਂ ਤੂੰ ਮੇਰੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੂੰ ਉਹਦੇ ਵਾਸਤੇ ਮੈਨੂੰ ਪਲਾਨ ਦਿੱਤਾ। ਇਹ ਸਭ ਮੇਰਾ ਪਲਾਨ ਸੀ ਤੇਰੀ ਗੇਮ ਓਵਰ ਕਰਨ ਵਾਸਤੇ। ਹੋਏ ਕੀ ਕਹੀ ਜਾਂਦੇ ਤੂੰ, ਮੈਂ ਕੀ ਮਾੜਾ ਕਰਿਆ? ਤੂੰ ਮਾੜਾ ਕੀ ਕੀਤਾ? ਉਹ ਬੇਸ਼ਰਮਾ, ਤੂੰ ਇੱਕ ਨੰਨੀ ਜਿਹੀ ਜਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਸਮਝ ਲੱਗੀ? ਇਸ ਦਾ ਨਤੀਜਾ ਤੈਨੂੰ ਭੁਗਤਣਾ ਹੀ ਪੈਣਾ ਸੀ। ਪਰ ਕਰਿਆ ਕੀ ਆ ਤੈਨੇ ਮੇਰੇ ਨਾਲ? ਜਿਹੜੀ ਤੂੰ ਖੀਰ ਖਾਧੀ ਸੀ ਨਾ, ਉਹ ਹੀ ਖੀਰ 'ਚ ਨਾ ਮੇਰੀ ਫੇਵਰੇਟ ਦਵਾਈ ਮਲਾਈ ਸੀ। ਹੈ ਖੀਰ ਸਪੈਸ਼ਲ ਮੇਰੇ ਹੱਥਾਂ ਦੀ, ਅੱਜ ਖਵਾਉਂਗੀ ਤੈਨੂੰ ਰਾਜਵੀਰ। ਖੀਰ ਜਿਹੜੀ ਤੂੰ ਮੈਨੂੰ ਕਹਿੰਦਾ ਸੀ ਕਿ ਆਪਣੇ ਬੱਚੇ ਲਈ ਇਸਤੇਮਾਲ ਕਰ। ਹੁਣ ਮੈਂ ਕੁਛ ਨਹੀਂ ਕਰ ਸਕਦੀ। ਮਾਹੀ, ਇਹ ਤੇ ਨੇ ਚੰਗਾ ਨਹੀਂ ਕੀਤਾ ਯਾਰ। ਬਾਏ, ਗੁੱਡ ਬਾਏ ਰਾਜਵੀਰ। ਹੁਣ ਰਾਜਵੀਰ ਤਾਂ ਹੈ ਨਹੀਂ, ਅਤੇ ਬੇਬੇ ਬਾਪੂ ਨੇ ਵੀ ਮੈਨੂੰ ਛੱਡਤਾ। ਮੇਰੇ ਵੀ ਜੀਣ ਦਾ ਹੁਣ ਕੋਈ ਹੱਕ ਨਹੀਂ, ਅਤੇ ਬੇਬੇ ਬਾਪੂ ਨੇ ਵੀ ਮੈਨੂੰ ਛੱਡਤਾ। ਮੈਂ ਹੁਣ ਕਿਹਦੇ ਸਹਾਰੇ ਜੀਵਾਂਗੀ? ਇਹਨੂੰ ਤਾਂ ਵੈਸੇ ਵੀ ਲੋਕਾਂ ਦੇ ਤਾਨੇ ਮਿਲਣਗੇ, ਮੈਂ ਇੱਦਾਂ ਨਹੀਂ ਕਰ ਸਕਦੀ। ਮੈਨੂੰ ਮਾਫ਼ ਕਰ ਦੀ।